ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਜਿਹੜੀ ਜਗ੍ਹਾ 'ਤੇ ਲੈ ਕੇ ਆਏ ਹਾਂ ਇਹਦਾ ਨਾਂ ਹੈ ਪਿਆਸਾ ਪਰਾਤੋ। ਇਹ ਵੀ ਪਹਾੜੀਆਂ ਦੇ ਬਿਲਕੁਲ ਉੱਪਰ ਹੈ ਅਤੇ ਇੱਥੋਂ ਦਾ ਜਿਵੇਂ ਤੁਸੀਂ ਦੇਖ ਰਹੇ ਹੋ ਬਹੁਤ ਹੀ ਸੁਹਾਣਾ ਮੌਸਮ ਹੈ ਅਤੇ ਬਹੁਤ ਹੀ ਵਧੀਆ ਇੱਥੇ ਪਹਾੜੀਆਂ ਦੇ ਵਿੱਚ ਕੁਦਰਤੀ ਨਜ਼ਾਰਾ। ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਇੱਥੇ ਬਹੁਤ ਹੀ ਪਹਾੜ ਨੇ ਅਤੇ ਇੱਕਦਮ ਚਿੱਟੇ ਹੋਏ ਪਏ ਨੇ, ਬਿਲਕੁਲ ਬਰਫ਼ ਦੇ ਨਾਲ ਢੱਕੇ ਪਏ ਆ। ਵਿੱਚੋਂ ਜਿਹੜੇ ਰੁੱਖ ਨੇ ਉਹ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਨੇ ਬਰਫ਼ ਦੇ ਵਿੱਚ, ਅਤੇ ਇੱਥੇ ਚਾਰ ਛਪੇਰੇ ਐਂ ਲੱਗ ਰਿਹਾ ਜਿਵੇਂ ਬਰਫ਼ ਦੀ ਚਾਦਰ ਵਿਛੀ ਹੁੰਦੀ, ਬਿਲਕੁਲ ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ। ਇੱਥੇ ਬਹੁਤ ਸਾਰੇ ਟੂਰਿਸਟ ਜਿਹੜੇ ਨੇ ਇਵੇਂ ਹੀ ਆਉਂਦੇ ਰਹਿੰਦੇ ਨੇ। ਤੁਸੀਂ ਦੇਖ ਹੀ ਰਹੇ ਉੱਥੇ ਬਹੁਤ ਸਾਰੇ ਟੂਰਿਸਟ ਜਿਹੜੇ ਨੇ ਮੌਜੂਦ ਨੇ। ਬੱਚਿਆਂ ਲਈ ਵੀ ਇੱਥੇ ਖੇਡਣ ਲਈ ਬਹੁਤ ਵਧੀਆ ਪ੍ਰਬੰਧ ਨੇ। ਤੁਸੀਂ ਦੇਖ ਰਹੇ ਹੋ ਸਾਹਮਣੇ ਬਹੁਤ ਸਾਰੇ ਵੱਡੇ ਵੱਡੇ ਉੱਚੇ ਉੱਚੇ ਪਹਾੜ ਨੇ, ਬਿਲਕੁਲ ਬਰਫ਼ ਦੇ ਨਾਲ ਢੱਕੇ ਹੋਏ ਨੇ। ਇੱਥੇ ਜਿਹੜੇ ਵੀ ਘਰ ਮੌਜੂਦ ਨੇ ਜਾਂ ਜਿਹੜੀ ਵੀ ਜਗ੍ਹਾ, ਹਰ ਜਗ੍ਹਾ 'ਤੇ ਬਰਫ਼ ਹੀ ਬਰਫ਼ ਪਈ ਹੋਈ ਹੈ। ਜੰਮ ਚੁੱਕੀ ਹੈ ਅਤੇ ਪੈਰ ਬਿਲਕੁਲ ਤਿਲ ਕਰਾਉਂਦੇ, ਡਿੱਗਣ ਦਾ ਵੀ ਬਹੁਤ ਖਤਰਾ ਹੈ ਇੱਥੇ। Thank you.
ਹੁਣ ਅਸੀਂ ਵਾਪਸ ਘਰ ਨੂੰ ਜਾ ਰਹੇ ਹਾਂ। ਇੱਥੇ ਬਹੁਤ ਜ਼ਿਆਦਾ ਠੰਡ ਹੋ ਗਈ ਹੈ, ਬਿਲਕੁਲ ਢਲ ਗਿਆ ਹੈ। ਤੁਹਾਨੂੰ ਇਸੇ ਤਰ੍ਹਾਂ ਵਧੀਆ ਵਧੀਆ ਜਗ੍ਹਾ 'ਤੇ ਵੀਡੀਓ ਦਿਖਾਉਂਦੇ ਰਹਾਂਗੇ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ, ਇਸ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਬਾਏ ਬਾਏ।